आनंद म्यूजिक पेश करते हैं। सिफत तेरी कागज कलम तो तेरा आकार वड्डा तेरे चोज ते तेरी वड्याई वड्डी तेरे गुणा दा चोजी भंडार वड्डा तेरी धन कुर्बानी मेरे शहनशाह जी कीता सिरां दा तू वपार वड्डा जुगा जुगा ना लथना खालसे तो सिख कौम ते तेरा उदार वड्डा परम सत्कार योग सतगुरां दी साजी नवाजी गुरु प्यारी गुरु सवारी सतगुरां दा खास रूप गुरु खालसा साध संगत आओ सब तो पहला पटने दे माही नीले दे शाह सवार सतगुरु तेग बहादुर जी दे लखते जिगर माता गुजरी जी दे नूरे नजर बादशाह दरवेश पंथ दे बानी सरबंस दानी आजादी दे सच्चे सुच्चे आशिक साहिब सतगुरु धन गुरु गोबिंद सिंह जी दी बख्शिश दोहराओ संगत रूप हो के आसीस दियो के महान ज्ञान दे सागर सरपग गुरु एस अलपग नू भी एक किनका बख्शन जो सदा आप जी दी चरण धूड़ प्राप्त हुंदी रहे सो आओ गुरु प्यारियो शुरू करिए पुत्रां दे दानी साहिब श्री गुरु गोबिंद सिंह जी दे छोटे साहबजादे बाबा जोरावर सिंह जी अते बाबा फतेह सिंह जी दी सब तो छोटी उम्र विच शहादत गुरु प्यारियो ओ समा
ਜਦੋਂ ਸਰਸਾ ਨਦੀ ਤੋਂ ਧੰਨ ਗੁਰੂ ਗੋਬਿੰਦ ਸਿੰਘ ਨਾਲੋਂ ਪਰਿਵਾਰ ਨਾਲੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਵਿਛੋੜਾ ਪਿਆ ਤੇ ਗੁਰੂ ਪਿਆਰਿਓ ਸਾਹਿਬਜ਼ਾਦਿਆਂ ਦੇ ਜੋੜੇ ਵੀ ਪਾਣੀ ਵਿੱਚ ਰੁੜ ਗਏ, ਕੱਪੜੇ ਵੀ ਗਿੱਲੇ ਹੋ ਗਏ। ਉੱਤੋਂ ਪੋਹ ਦਾ ਮਹੀਨਾ ਤੇ ਠੰਡ ਵੀ ਦੋ ਉਮਰਾਂ ਵਿੱਚ ਹੀ ਜ਼ਿਆਦਾ ਲੱਗਦੀ ਹੈ ਨਾ, ਇੱਕ ਬਚਪਨ ਵਿੱਚ ਇੱਕ ਬੁਢੇਪੇ ਵਿੱਚ ਇੰਨੀ ਠੰਡ। ਤੇ ਗੁਰੂ ਪਿਆਰਿਓ ਉੱਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਆਖਿਆ ਕਿ ਦਇਆ ਸਿੰਘ ਆ ਜਾ ਵੇਖ ਕੇ ਆ ਮਾਤਾ ਜੀ ਅਤੇ ਛੋਟੇ ਲਾਲ ਕਿੱਥੇ ਨੇ। ਭਾਈ ਦਇਆ ਸਿੰਘ ਸਾਰੇ ਲੱਭ ਆਇਆ, ਨਹੀਂ ਲੱਭੇ ਤੇ ਅੰਤਰਯਾਮੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਦਇਆ ਸਿੰਘ ਆ ਹੁਣ ਤੈਨੂੰ ਲਾਲ ਤੇ ਮਾਤਾ ਜੀ ਲੱਭਣੇ ਵੀ ਨਹੀਂ। ਤੇ ਗੁਰੂ ਪਿਆਰਿਓ ਸਤਿਗੁਰਾਂ ਨੂੰ ਪਤਾ ਸੀ ਐਸਾ ਵਿਛੋੜਾ ਪਿਆ, ਐਸੇ ਸਮੇਂ ਤੇ ਉੱਤੋਂ ਪੋਹ ਦਾ ਮਹੀਨਾ ਸਾਰਾ ਪਰਿਵਾਰ ਵਿਛੜ ਗਿਆ, ਐਸਾ ਵਿਛੋੜਾ ਪਿਆ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ। ਤੇ ਗੁਰੂ ਪਿਆਰਿਓ ਮਾਤਾ ਜੀ ਛੋਟੇ ਸਾਹਿਬਜ਼ਾਦੇ ਹਨੇਰੇ ਵਿੱਚ ਤੁਰੇ ਜਾ ਰਹੇ ਨੇ, ਉੱਤੋਂ ਕਾਲੀ ਬੋਲੀ ਰਾਤ, ਸਰਦੀ ਦਾ ਸਮਾਂ, ਤੁਰੇ ਜਾ ਰਹੇ ਨੇ। ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਮਾਤਾ ਜੀ ਨੂੰ ਪੁੱਛ ਰਹੇ ਨੇ ਵੀ ਮਾਤਾ ਜੀ ਆਪਾਂ ਤੁਰੇ ਹੀ ਜਾਣਾ, ਕਿੱਥੇ ਜਾਣਾ, ਆਪਾਂ ਕਿਹੜੀ ਜਗ੍ਹਾ ਜਾਣਾ ਹੈ। ਤੇ ਮਾਤਾ ਜੀ ਕਹਿੰਦੇ ਬੱਚਿਓ ਜਿੱਥੇ ਉਹ ਕਰਤਾਰ ਲੈ ਜਾਏਗਾ ਨਾ ਉੱਥੇ ਜਾਵਾਂਗੇ। ਕਿੱਥੇ ਨੂੰ ਮਾਤਾ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ, ਸਤਿਗੁਰ ਮੇਰਾ ਉੱਥੇ ਨੂੰ ਬੱਚਿਓ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ। ਸਤਿਗੁਰ ਮੇਰਾ ਉੱਥੇ ਨੂੰ ਬੱਚਿਓ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ। ਤੇ ਗੁਰੂ ਪਿਆਰਿਓ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਤੁਰੇ ਜਾ ਰਹੇ ਨੇ, ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਕੰਢੇ ਵੱਜ ਵੱਜ ਕੇ, ਰੋੜ ਵੱਜ ਵੱਜ ਕੇ ਖੂਨ ਵਗ ਰਿਹਾ। ਪਰ ਗੁਰੂ ਕਲਗੀਧਰ ਦੇ ਲਾਡਲਿਆਂ ਨੇ ਮੂੰਹ ਚੋਂ ਇੱਕ ਵਾਰ ਵੀ ਸੀ ਨਾ ਕੱਢੀ। ਸੀ ਕਿਵੇਂ ਨਿਕਲਦੀ, ਖੂਨ ਕਿਸ ਦਾ ਸੀ। ਤੁਰੇ ਜਾ ਰਹੇ ਨੇ ਤੇ ਰਸਤੇ ਵਿੱਚ ਗੰਗੂ ਮਿਲ ਪਏ ਹੈ, ਉਹ ਗੰਗੂ ਜਿਸਨੇ ਗੁਰੂ ਘਰ ਦੀ 26 ਸਾਲ ਰਸੋਈਏ ਦੀ ਸੇਵਾ ਕੀਤੀ ਸੀ। ਗੰਗੂ ਨੇ ਵੇਖਿਆ ਤੇ ਕਹਿੰਦਾ ਮਾਤਾ ਜੀ ਤੁਸੀਂ ਕਿੱਥੇ। ਮਾਤਾ ਜੀ ਕਹਿੰਦੇ ਗੰਗੂ
असी अपने परिवार नालों विछड़ गए हैं। ते गंगू आज सरसा नदी भी पूरी चढ़ी हुई सी, काली बोली रात उत्तों पोह दा महीना। गंगू असी सारे एक दूसरे नालों विछड़ गए हैं। ते साध संगत गंगू कहना, माता जी मैं तुहाडा 26 साल नमक खादा है, जे मैं हुण ना तुहाडे काम आया तो कदों आवांगा। माता जी तुसी कृपा करो मेरे घर चलो, जदों टिक टका हो जाएगा ना तो मैं माता जी तुहानू अते साहबजादियां नू पातशाह कोल पहुँचा देंगा। माता जी कहंदे, चंगा गंगू जिस तरह तेरी मर्जी। ते साध संगत गंगू माता गुजरी जी अते साहबजादियां नू नाल लेके तुर पे है। ते रस्ते विच उन्हें माता गुजरी जी कोल एक सोने दियां मोहरां दी पोटली वेख लई। ऐसी पोटली सोने दियां मोहरां दी वेखी दिल विच पाप आ गया। घर पहुंचे मां ने सगों सत्कार कीता माता गुजरी दा अते साहबजादियां दा। ते मां नूं कहिंदा, मां तू इन्हां नूं जानदी है, ये माता गुजरी ते कलगी धर दे लाल ने। ते मां इन्हां कोल सोने दियां मोहरां ने, आपां नूं सारी उम्र नहीं मुकणियां। ते तू इउं कर भई रोटी विच जहर मिला दे। मां कहिंदी, तू पागल होया, इन्हां दे चरणां नूं तां सारी दुनिया तरसदी है। गंगुआ तू कहना भी इन्हां नूं खत्म कर देईए, वह भी गुरु दे लाला नूं। पर गुरु प्यारिओ माया ने गंगू दी मत मार दित्ती सी। सतगुरां ने गुरबाणी च उचारिया है ना, माया होई नागणी जगत रही लपटाए। ऐसी माया वेखी पागल हो गया। ते गुरु प्यारिओ जदों प्रशादा छकाया है ना रात नूं, उन्हें सोने दियां मोहरां दी पोटली तां वेख लई सी। ते माता जी नूं कित्थे नींद आउणी सी, वैसे ही अखां मीट के बैठे सन, अपने बच्चियां नूं बुक्कड़ विच लुकोया होया सी। ते गुरु प्यारिओ गंगू ने वेखिया भी माता जी अखां मीट के सुते पए ने। पर सारी रात माता गुजरी जी दी जागदियां लंघ गई। ते गंगू हौले जे आया ते ओ मोहरां वाली थैली चुक के लै गया। माता जी ने वेख लिया, मन विच विचारिया कोई गल नहीं। सवेर होई, प्रशादा छकिया, माता जी कहंदे, गंगू मोहरां वाली थैली सामभ के रख लई है ना, किते टिकाणे सिर रख दित्ती है ना। गंगू कहंदा, माता जी केड़ियां मोहरां? माता जी कहंदे, भी जिहड़ियां रात तू चुकियां सन। ते गुरु प्यारे, बस फेर की सी, चोर नूं उदों बड़ा दुख हुंदा है जदों उहदी चोरी दा पता लग जावे। अग लग गई, शरदा तां उहदी पहलां ही मर चुकी सी। कहिंदा, एक मैं तुहानूं अपने घर पनाह दित्ती, दूजा तुसीं मेरे ते इल्जाम लाउंदे हो, मैं तुहानूं गिरफ्तार करवा देंगा। माता जी कहिंदे, गंगूआ वेखी बच्चियां ते तरस कर, ऐसा पाप ना करी, तरस कर गंगूआ गुरु गोबिंद सिंह जी दे लाला ते। पर गुरु प्यारे हो अंदर बंद करके माता गुजरी जी नूं ते साहबजादियां नूं बाहरों ताला ला के चलिया गया। मुरंडे पहुंच गया, सूबे नूं शिकायत कर दित्ती कि गुरु दे लाल ते माता मेरे घर है, फड़ लो। जानी खां ते मानी खां नवाब पठान वो आ गए।
ਤੇ ਗੁਰੂ ਪਿਆਰਿਓ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਪਿਆਰ ਦੀਆਂ ਲੋਰੀਆਂ ਦੇ ਰਹੇ ਨੇ, ਉਹਨਾਂ ਨੂੰ ਆ ਕੇ ਗ੍ਰਿਫਤਾਰ ਕਰ ਲਿਆ ਮਾਤਾ ਗੁਜਰੀ ਜੀ ਅਤੇ ਸਤਿਗੁਰਾਂ ਦੇ ਸੋਹਣੇ ਸੋਹਣੇ ਲਾਲ ਛੋਟੀਆਂ ਛੋਟੀਆਂ ਦਸਤਾਰਾਂ। ਖਾਲਸਾਈ ਬਾਣਾ ਹੈ ਤੇ ਸ੍ਰੀ ਸਾਹਿਬਾਂ ਉਹਨਾਂ ਨੇ ਪਾਈਆਂ ਹੋਈਆਂ ਸਨ। ਜਦੋਂ ਸਿਪਾਹੀ ਫੜ ਕੇ ਲੈ ਕੇ ਜਾ ਰਹੇ ਨੇ ਤਾਂ ਵੇਖਣ ਵਾਲੇ ਕਹਿ ਰਹੇ ਸਨ ਵੀ ਇਹ ਕੌਣ ਨੇ ਤੇ ਪਿਆਰਿਓ ਰਸਤੇ ਵਿੱਚ ਬੀਬੀਆਂ ਪਾਣੀ ਭਰ ਰਹੀਆਂ ਨੇ ਤੇ ਇੱਕ ਦੂਸਰੇ ਨੂੰ ਪੁੱਛ ਰਹੀਆਂ ਨੇ ਵੀ ਇਹ ਇੰਨੇ ਸੋਹਣੇ ਸੋਹਣੇ ਲਾਲ ਇਹਨਾਂ ਦਾ ਕੀ ਕਸੂਰ ਹੈ, ਇਹਨਾਂ ਨੂੰ ਸਿਪਾਹੀ ਕਿਉਂ ਫੜ ਕੇ ਲੈ ਕੇ ਜਾ ਰਹੇ ਨੇ, ਇੱਕ ਦੂਸਰੇ ਨੂੰ ਪੁੱਛ ਰਹੀਆਂ ਨੇ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਤੇ ਗੁਰੂ ਪਿਆਰਿਓ ਜਿਹੜੇ ਸਤਿਗੁਰਾਂ ਦੇ ਲਾਲਾਂ ਨੂੰ ਕੁਝ ਜਾਣਦੇ ਸਨ ਨਾ, ਜਿਨ੍ਹਾਂ ਨੂੰ ਪਤਾ ਸੀ ਵੀ ਇਹ ਕਰਗੀ ਧਰ ਦੇ ਲਾਡਲੇ ਨੇ ਤੇ ਉਹ ਦੱਸ ਰਹੇ ਨੇ ਇਹ ਜੋੜੀ ਲਾਲਾਂ ਦੀ ਕਲਗੀ ਧਰ ਦੇ ਰਾਜ ਦੁਲਾਰੇ, ਜਿਹੜੇ ਇਹਨਾਂ ਨੂੰ ਫੜ ਕੇ ਲੈ ਜਾ ਰਹੇ ਨੇ ਨਾ ਇਹ ਸਾਰੇ ਗਰਕ ਹੋਣਗੇ, ਨਿੱਕੇ ਨਿੱਕੇ ਲਾਲਾਂ ਨੂੰ ਫੜ ਕੇ ਲੈ ਜਾ ਰਹੇ ਨੇ, ਮੋਰਿੰਡੇ ਲੈ ਗਏ। ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਤੇ ਅਗਲੇ ਦਿਨ ਉਹ ਸਿਪਾਹੀ ਸਰਹੰਦ ਲੈ ਆਏ। ਜਦੋਂ ਸੂਬੇ ਨੂੰ ਪਤਾ ਲੱਗਿਆ ਅੱਕਿਆ ਤਾਂ ਉਹ ਪਹਿਲਾਂ ਹੀ ਪਿਆ ਸੀ, ਇੰਨੀਆਂ ਫੌਜਾਂ ਭੇਜੀਆਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਫੜੇ ਫੇਰ ਵੀ ਨਹੀਂ ਗਏ। ਆਉਂਦੇ ਨੂੰ ਖਬਰ ਮਿਲੀ ਕਿ ਸਤਿਗੁਰਾਂ ਦੇ ਲਾਲ ਅਤੇ ਮਾਤਾ ਜੀ ਗ੍ਰਿਫਤਾਰ ਕੀਤੇ ਨੇ। ਉਹਨੇ ਆਖਿਆ ਵੀ ਇਉਂ ਕਰੋ, ਇਹਨਾਂ ਨੂੰ ਠੰਡੇ ਬੁਰਜ ਵਿੱਚ ਲੈ ਜਾਓ, ਉੱਥੇ ਬੰਦ ਕਰ ਦਿਓ। ਤੇ ਗੁਰੂ ਪਿਆਰਿਓ ਉਸ ਵੇਲੇ ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਜਾਂਦੀਆਂ ਸਨ। ਉਸ ਠੰਡੇ ਬੁਰਜ ਵਿੱਚ ਗਰਮੀ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਸੀ ਤੇ ਸਰਹੰਦ ਦਾ ਸੂਬੇਦਾਰ ਵਜੀਦ ਖਾਂ ਸਾਰੀ ਗਰਮੀ ਉਸੇ ਵਿੱਚ ਕੱਟਦਾ ਸੀ ਤੇ ਗੁਰੂ ਪਿਆਰਿਓ ਗਰਮੀ ਵਿੱਚ ਵੀ ਉੱਥੇ ਠੰਡ ਲੱਗਦੀ ਸੀ। ਪੋਹ ਦਾ ਮਹੀਨਾ, ਠੰਡ ਤਾਂ ਪਹਿਲਾਂ ਹੀ ਬਹੁਤ ਸੀ। ਸਾਹਿਬਜ਼ਾਦਿਆਂ ਕੋਲ ਕੋਈ ਗਰਮ ਕੱਪੜਾ ਵੀ ਨਹੀਂ ਸੀ, ਰਾਤ ਪਈ ਨੀਂਦ ਕਿੱਥੇ ਆਵੇ, ਨੀਂਦ ਨੇੜੇ ਤੇੜੇ ਨਾ। ਮਾਤਾ ਜੀ ਬਥੇਰਾ ਨਾਲ ਲਾਉਂਦੇ ਪਰ ਠੰਡ ਵੀ ਫੇਰ ਲੱਗ ਰਹੀ ਸੀ। ਰਾਤ ਲੰਘ ਗਈ, ਮਾਤਾ ਜੀ ਸਾਰੀ ਰਾਤ ਸਮਝਾਉਂਦੇ ਰਹੇ। ਮਾਤਾ ਜੀ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਸਮਝਾ ਰਹੇ ਨੇ, ਕਿਸ ਤਰ੍ਹਾਂ ਸਮਝਾ ਰਹੇ ਨੇ। ਮਾਤਾ ਆਖਦੀ ਰਾਜ ਦੁਲਾਰਿਆਂ ਨੂੰ ਤੁਸੀਂ ਜ਼ਾਲਮ ਦੇ ਜ਼ੁਲਮ ਤੋਂ ਡੋਲਣਾ ਨਾ,
ਚਲਗੀ ਵਾਲੇ ਦੀ ਰੱਖਣੀ ਲਾਜ ਬੇਟਾ ਵਿੱਚ ਦੁੱਧ ਕਚੂਰ ਨੂੰ ਘੋਲਣਾ ਨਾ ਦਰਬਾਰ ਵਿੱਚ ਨਾ ਜਾ ਸਲਾਮ ਕਰਨੀ ਫਤਿਹ ਬੋਲਣੀ ਉੱਚੀ ਉਚਾਰ ਕੇ ਤੇ ਕਹਿਣਾ ਪੁੱਟਣਾ ਹੈ ਮੁੱਢੋਂ ਜ਼ੁਲਮ ਬੂਟਾ ਸੀਸ ਆਪਣਾ ਧਰਮ ਤੋਂ ਵਾਰ ਕੇ ਤੇ ਗੁਰੂ ਪਿਆਰਿਓ ਸਾਹਿਬਜ਼ਾਦੇ ਕਲਗੀ ਧਰ ਦੇ ਲਾਲ ਹੋਣ ਤੇ ਜਵਾਬ ਦੇ ਰਹੇ ਨੇ ਮਾਤਾ ਨੂੰ ਅੱਗੋਂ ਬੱਚਿਆਂ ਮੋੜ ਜਵਾਬ ਦਿੱਤਾ ਮਾਤਾ ਜੀ ਅੱਗੋਂ ਬੱਚਿਆਂ ਮੋੜ ਜਵਾਬ ਦਿੱਤਾ ਤੁਹਾਡੇ ਕਹੇ ਤੇ ਫੁੱਲ ਚੜ੍ਹਾ ਦਿਆਂਗੇ ਸੀਸ ਆਪਣਾ ਧਰਮ ਤੋਂ ਵਾਰ ਕੇ ਤੇ ਅਰਸ਼ ਕੁਰਸ਼ ਦੇ ਤਖਤ ਹਿਲਾ ਦਿਆਂਗੇ ਮਾਤਾ ਜੀ ਭਾਵੇਂ ਖੰਡੇ ਦੀ ਧਾਰ ਤੇ ਪਵੇ ਤੁਰਨਾ ਤਾੜੇ ਨਾਲ ਵੀ ਜਿਸਮ ਤੰਬਾ ਦਿਆਂਗੇ ਤੇ ਗੁਰੂ ਪਿਆਰਿਓ ਰਾਤ ਲੰਘ ਗਈ ਮਾਤਾ ਗੁਜਰੀ ਜੀ ਨੂੰ ਸਿੱਖਿਆ ਦਿੰਦਿਆਂ ਦਿੰਦਿਆਂ ਅੰਮ੍ਰਿਤ ਵੇਲੇ ਸਿਪਾਹੀ ਆਏ ਲੈ ਗਏ ਤੇ ਰਸਤੇ ਵਿੱਚ ਸਿਪਾਹੀ ਕਹਿ ਰਹੇ ਨੇ ਵੀ ਬੱਚਿਓ ਤੁਸੀਂ ਜਾ ਕੇ ਸੂਬੇ ਨੂੰ ਸਲਾਮ ਕਰਨੀ ਹੈ ਸਾਹਿਬਜ਼ਾਦੇ ਕਹਿੰਦੇ ਵੀ ਚੰਗਾ ਪਹੁੰਚ ਤਾਂ ਲੈਣ ਦਿਓ ਜਦੋਂ ਕਚਹਿਰੀ 'ਚ ਪਹੁੰਚੇ ਲਾਲ ਕਚਹਿਰੀ ਲੱਗੀ ਹੋਈ ਹੈ ਤੇ ਗੁਰੂ ਪਿਆਰਿਓ ਫਿਰ ਉਹ ਸਾਹਿਬਜ਼ਾਦਿਆਂ ਨੇ ਕੀ ਕੀਤਾ ਲਾਲਾ ਫਤਿਹ ਦਾ ਜੈਕਾਰਾ ਛੱਡਿਆ ਸੂਬੇ ਦੀ ਕਚਹਿਰੀ ਆਣ ਕੇ ਲਾਲਾ ਫਤਿਹ ਦਾ ਜੈਕਾਰਾ ਛੱਡਿਆ ਸੂਬੇ ਦੀ ਕਚਹਿਰੀ ਆਣ ਕੇ ਤੇ ਗੁਰੂ ਪਿਆਰਿਓ ਜਦੋਂ ਜਾ ਕੇ ਫਤਿਹ ਬੁਲਾਈ ਨਾ ਸਾਹਿਬਜ਼ਾਦਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਨੂੰ ਭਾਜੜ ਪੈ ਗਈ ਕਹਿੰਦਾ ਹੈ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਸਾਰੇ ਹੈਰਾਨ ਨੇ ਪਰੇਸ਼ਾਨ ਨੇ ਬਈ 9 ਅਤੇ 7 ਸਾਲ ਦੇ ਬੱਚਿਆਂ ਦੇ ਏਡੇ ਵੱਡੇ ਜਿਗਰੇ ਤੇ ਗੁਰੂ ਪਿਆਰਿਓ ਉਹ ਵਜੀਦ ਖਾਂ ਸਾਹਿਬਜ਼ਾਦਿਆਂ ਨੂੰ ਕਹਿ ਰਿਹਾ ਬਈ ਤੁਸੀਂ ਆਪਣਾ ਧਰਮ ਛੱਡ ਦਿਓ ਈਨ ਮੰਨ ਲਓ ਸਾਡੇ ਧਰਮ ਵਿੱਚ ਆ ਜਾਓ ਤੁਹਾਨੂੰ ਸੂਬੇਦਾਰੀਆਂ ਦੇ ਦਿਆਂਗਾ ਤੇ ਸਾਹਿਬਜ਼ਾਦਿਆਂ ਨੇ ਜਵਾਬ ਦੇ ਦਿੱਤਾ ਤੇ ਵਜ਼ੀਰ ਕਹਿੰਦੇ ਵੀ ਬਾਦਸ਼ਾਹ ਸੂਬੇਦਾਰ ਇਉਂ ਕਰੋ ਛੋਟਾ ਜਿਹੜਾ ਸਾਹਿਬਜ਼ਾਦਾ ਉਹਨੇ ਤਾਂ ਮੰਨ ਹੀ ਜਾਣਾ ਤੁਸੀਂ ਪਹਿਲਾਂ ਵੱਡੇ ਨੂੰ ਸਮਝਾ ਲਓ ਜਦੋਂ ਵੱਡੇ ਨੂੰ ਸਮਝਾਇਆ ਉਹ ਸੂਬੇਦਾਰ ਕਹਿਣ ਲੱਗਿਆ ਵੱਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਨੂੰ ਕਹਿੰਦਾ ਸੂਬੇ ਆਖਿਆ ਬਾਂਕਿਓ ਸੋਲ ਫੁੱਲੋ ਜੋ ਕੁਝ ਕਹੋਗੇ ਉਹੀ ਬਣਵਾ ਦਿਆਂਗਾ ਓਏ ਮਨੋ ਦੀਨ ਤੇ ਈਨ ਤੁਸੀਂ ਸੁਖ ਭੋਗੋ ਨਵੇਂ ਰਹਿਣ ਲਈ ਮਹਿਲ ਬਣਵਾ ਦਿਆਂਗਾ ਪਰ ਯਾਦ ਰੱਖੋ ਦੀਨ ਮੰਨਿਆ ਨਾ ਤੁਹਾਨੂੰ ਨੀਹਾਂ ਦੇ ਵਿੱਚ ਚਿਣਵਾ ਦਿਆਂਗਾ ਤੇ ਗੁਰੂ ਪਿਆਰਿਓ ਬਾਬਾ ਜ਼ੋਰਾਵਰ ਸਿੰਘ ਉਹ ਕਰਗੀ ਧਰ ਦਾ ਲਾਲ ਲਾਡਲਾ ਉਹ ਅੱਗੋਂ ਜਵਾਬ ਦੇ ਰਿਹਾ ਉਹ ਕਹਿ ਰਿਹਾ ਕਿ ਸੂਬੇਦਾਰ ਵੋਟੀਆਂ ਕਢਾ ਦੇ ਤੇ ਪਵਾ ਦੇ ਭਾਵੇਂ ਕੁੱਤਿਆਂ ਨੂੰ
बाणी मैं गुरां दी इक पल नी विसारदा। ओए बेगमा सुनावे मैनू गंदड़ा ए जहर दियां, गंदगी दे थैले उत्ते धर्म नहीं ओ हारदा। सूबेदार ओए मार मार बोलियां ना दिल साड़ जालमा, ओए छड़ा ना मैं सिखी राज देवे जे कंधार दा, धड़ नालों पापी सिर कर दे अलैदा मेरा। ओ दूर पया सीस रहू वाहेगुरु चितार दा, दूर पया सीस रहू वाहेगुरु चितार दा। ते गुरु प्यारे ओ, सारे हैरान ने भी ऐना जोश ऐना जज्बा कलगीधर दे लाडलिया च। सूबे वजीद खां ने मन च विचारिया भी अज भेज दिओ, कल नू फेर बुलावांगे। जदों दूसरा दिन होया तां गुरु प्यारे ओ माता गुजरी, उस दिन भी सारी रात साहबजादियां नूं समझाउंदे रहे, सारी रात समझाउंदियां कट्टी। बारां पौं नूं फिर कचहरी लगनी सी ते सूबेदार सिपाहियां नूं भेजिया ते बुला लिया साहबजादियां नूं। अज थोड़ा गुस्से नाल कह रहा है, लालच दे दिता सी ना पहला, अज गुस्से नाल कह रहा है भी साहबजादियो तुहानू बड़े तसीहे दिते जाने ने, सख्त तो सख्त सजा दिती जानी है। ते गुरु दे लाल कहंदे, कोई गल नहीं सूबिया, तू अपना जो कुछ करना कर लै। ते गुरु प्यारे सूबा उन्होंने फिर समझा रहा है भी तुहानू बड़ा सुख देंगे, बस तुहाडा इना ही काम है कि जो तुसी बाणा पाया होया है ना, इनू ला दिओ। ते साहबजादे कहंदे कि सूबिया सानू सिखी प्यारी है। सूबा कहंदा भी असी तुहाडी सुन्नत कर देंगे, तुहाडे नां ते जंगीरा ला देंगे, वड्डे वड्डे महल बना देंगे, माया दे देंगे। साहबजादे कहंदे भी तू ए दस भी फेर केड़ा मरना नहीं, जे ए सब कुछ प्राप्त हो गया तो फिर जान नहीं निकलनी। ते जवाब दे रहे ने, ते गुरु प्यारियो सूबा उन्होंने बार बार समझा रहे हैं भी बच्चे ने शायद मन जान, ते उन्होंने बार बार ये गल आख रहे है। क्यों जान गवांदे हो बच्चे हो, मन लो मेरा कहना। Mari
ਛੱਡਣੀ ਸੂਬੇ ਮਰ ਜਾਵਾਂਗੇ ਸਿੱਖੀ ਨੀ ਛੱਡਣੀ ਸੂਬੇ।